लोग जाने ही गीत है, लोग जाने ही गीत है। ये तो ब्रह्म विचार, ये तो ब्रह्म विचार, लोग जाने ही गीत है, लोग जाने ही गीत है, लोग जाने ही गीत है। का खालसा वाहिगुरु जी की फतेह। अंग है 438। राग आसा महला पहला, छंत घर दूजा, एक ओंकार सतगुरु प्रसाद। हाँ जी, राग आसा महला पहला, राग आसा महला पहला, संत कर दूजा, एक ओंकार सतगुर प्रसाद, एक ओंकार सतगुर प्रसाद। तू सबने थाई जिथे हो जाई, तू सबने थाई जिथे हो जाई, साचा सिरजनहार जियो, साचा सिरजनहार जियो, सबना का दाता कर्म विदाता, सबना का दाता कर्म विदाता, दुख विसारन हार जियो, दुख विसारन हार जियो। राग आसा महला पहला, छंत घर दूजा, एक ओंकार सतगुरु प्रसाद। गुरु नानक पातशाह ये बाणी छंत रूप विच उच्चारण करते ने, ते गाउण वाले नूं तकीद है कि इहनूं दूजे घर विच गाया जाए। एक ओंकार सतगुरु प्रसाद मंगलाचरण महाराज ने आरंभ किया कि परमात्मा एक है, एक रस सर्वव्यापक सभनी थाई है, गुरु की कृपा द्वारा उहदी बख्शिश हुंदी। सो इस शब्द विच महाराज परमात्मा दे गोहज दर्शनां नूं जिन्हां नूं हुंदे ने, जिन्होंने उन्होंने हर जगह जाने हैं, उन्होंने गल करते हैं कि उन्होंने पाप, उन्होंने अंदरले कर्म धोते जाते, तो वह उस अवस्था को प्राप्त कर लेते हैं जिन्होंने असी दसम द्वार कहने, चौथा पद कहने, निज घर कहने, वो उच्ची पदवी प्राप्त हो जाते हैं। उन्होंने महाराज इस शब्द में गल करते हैं, तो सानू समझा करते हैं, उपदेश देंगे ने महाराज। तू सभनी थाई जिथे हो जाई, साचा सिरजनहार जियो, सबना का दाता कर्म विधाता, दुख विसारन हार जियो। हे प्रभु जी, मैं जिथे भी जावा, कोई जगह इत्थे नहीं, खाली नहीं है जिथे तू नहीं है। तू सच्चा है, सारी सृष्टि नू सृजनहार है, सारी सृष्टि नू सृजन वाला है। तुसी जियो शब्द नाल उच्चारण कर देने वाले, हे प्रभु जियो, तुसी इस तरह दे हो। सबना का दाता, क्योंकि सारियां नूं दाता देने वाले हो। कर्म विधाता, सारिया विधियां नूं जानने वाले हो, सारे कर्मां दी विधियां, कर्म की ने, किस तरह बख्शिश होंदी, कि सारी विधियां तुसी जानदे। विधाता, दुख विसारन हार जियो, हे प्रभु दुखां नूं विसारन वाले हो, तुसी दुखां तों खड़ा छडाउण वाले हो, साडा ये तुहाडा गुण है जी। हांजी, दुख विसारन हार स्वामी, दुख विसारन हार स्वामी, किता जाका होवे, किता जाका होवे, कोट कोट अंतर पापा के रे, कोट कोट अंतर पापा के रे, एक कड़ी में खोवे, एक कड़ी में खोवे, दुख विसारन हार स्वामी, कीता जाका हुआ। वो प्रभु नूं दुखां नूं दूर करन वाला है, क्योंकि जो कुछ हुंदा है, जो कुछ होना है, जो कुछ हो रहा है, जो कुछ होया सी,
ਕਹਿੰਦੇ ਉਹਦੇ ਕੀਤਾ ਹੋਇਆ ਹੈ ਕਿਉਂਕਿ ਕਰਨਹਾਰ ਤੇ ਇੱਕੋ ਹੀ ਹੈ ਉਸ ਮਾਲਕ ਦਾ ਕੀਤਾ ਹੀ ਹੋਣਾ ਕਿਉਂਕਿ ਅਸੀਂ ਤੇ ਆਪ ਉਹਦੇ ਬਣਾਏ ਹੋਏ ਜਿਹੜਾ ਜੀਵ ਹੈ ਉਹ ਤੇ ਜੀਵ ਆਪ ਉਹਦੇ ਕੀਤੇ ਹੋਏ ਨੇ ਕੋਟ ਕੋਟਾਂਤਰ ਪਾਪਾਂ ਕੇਰੇ ਇੱਕ ਘੜੀ ਮੈਂ ਖੋਵੈ हे प्रभु तेरा नाम करोड़ा ही पापा नू नाश करन वाला है कहिंदे जिहड़े तेरे नाम जपदे ने जदों तू किरपा करदा है बख्शिश करदा है जिन्हां उत्ते कर्म करदा है एक घड़ी विच एक सकिंटा विच उन्हां दे पापा दा नाश कर दिंदे आ तू हंस से हंस बग से बगा कट कट करे विचार जियो कट कट करे विचार जियो तू सवनी थाई जिथे हो जाए तू सवनी थाई जिथे हो जाए साचा सिरजनहार जियो साचा ਸਿਰਜਣਹਾਰ ਜੀਓ ਸੋ ਪਹਿਲੇ ਬੰਦ ਵਿੱਚ ਗੁਰੂ ਨਾਨਕ ਪਾਤਸ਼ਾਹ ਸਾਡੀ ਦ੍ਰਿਸ਼ਟੀ ਦੀ ਗੱਲ ਕਰਦੇ ਨੇ ਕਿ ਰੋਗੀ ਕੇ ਭਾਣੇ ਸਭ ਰੋਗੀ ਇੱਥੇ ਮਾ ਕਹਿੰਦੇ ਹੰਸ ਸੇ ਹੰਸਾ ਬੱਗ ਸੇ ਬੱਗਾ ਜਿਹੜੇ ਹੰਸ ਵਿਰਤੀ ਵਾਲੇ ਨੇ ਉਹਨਾਂ ਨੂੰ ਸਾਰੇ ਹੰਸ ਨਜ਼ਰ ਆਉਂਦੇ ਨੇ ਜਿਹੜੇ ਬਗਲੇ ਨੇ ਪਖੰਡੀ ਨੇ ਉਹਨਾਂ ਨੂੰ ਸਾਰੇ ਪਖੰਡੀ ਨਜ਼ਰ ਆਉਂਦੇ ਨੇ ਇਸ ਕਰਕੇ ਮਾ ਕਹਿੰਦੇ ਘੱਟ ਘੱਟ ਕਰੇ ਵਿਚਾਰ ਜੀਓ ਤੂੰ ਸਾਰਿਆਂ ਵਿੱਚ ਬੈਠ ਕੇ ਇਹ ਵਿਚਾਰ ਕਰਨ ਵਾਲਾ ਹੈ ਤੂੰ ਸਾਰਿਆਂ 'ਚ ਵੱਸਦਾ ਹੈ ਪਰ ਆਪਣੀ ਆਪਣੀ ਬਿਰਤੀ ਅਨੁਸਾਰ ਜਿਹੋ ਜਿਹੇ ਅਸੀਂ ਆਪ ਹੁੰਦੇ ਹਾਂ ਉਹੋ ਜਿਹੇ ਸਾਨੂੰ ਦੂਸਰੇ ਨਜ਼ਰ ਆਉਂਦੇ ਨੇ ਤੂੰ ਸਭਣੀ ਥਾਈਂ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਓ ਪਰ ਹੇ ਪ੍ਰਭੂ ਤੁਸੀਂ ਸਭ ਥਾਵਾਂ 'ਤੇ ਹੋ ਮੈਂ ਜਿੱਥੇ ਵੀ ਜਾਂਦਾ ਤੂੰ ਹਰ ਜਗ੍ਹਾ ਹੈ ਤੂੰ ਸੱਚਾ ਹੈ ਤੂੰ ਸਿਰਜਣਹਾਰ ਹੈ ਹਾਂਜੀ ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜਿਓ ਤੇ ਵਿਰਲੇ ਸੰਸਾਰ ਜਿਓ ਤਿਨ ਜਮ ਨੇੜ ਨ ਆਵੇ ਗੁਰ ਸ਼ਬਦ ਕਮਾਵੇ ਤਿਨ ਜਮ ਨੇੜ ਨ ਆਵੇ ਸ਼ਬਦ ਕਮਾਵੇ ਕਭੂ ਨ ਆਵੇ ਹਾਰ ਜਿਓ ਕਭੂ ਨ ਆਵੇ ਹਾਰ ਜਿਓ ਜਿਨ ਇੱਕ ਮਨ ਧਿਆਇਆ ਤਿਨ ਸੁਖ ਪਾਇਆ ਤੇ ਵਿਰਲੇ ਸੰਸਾਰ ਜਿਓ ਹੁਣ ਅਗਲੀ ਗੱਲ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਇੱਕ ਮਨ ਇੱਕ ਚਿੱਤ ਹੋ ਕੇ ਉਸ ਮਾਰਗ ਨੂੰ ਧਿਆਇਆ ਉਹ ਵਿਰਲੇ ਨੇ ਸੰਸਾਰ ਵਿੱਚ ਐਨ ਵਿਰਲੇ ਨਹੀਂ ਘਣੇ ਪੈਰ ਫੱਕੜ ਸੰਸਾਰ ਇਹ ਸੰਸਾਰ ਵਿੱਚ ਵਿਰਲੇ ਵਿਰਲੇ ਨੇ ਜਿਹੜੇ ਇੱਕ ਮਨ ਉਹਨੂੰ ਧਿਆਉਂਦੇ ਨੇ ਤਿੰਨ ਜਮ ਨੇੜ ਨਾ ਆਵੇ ਗੁਰ ਸ਼ਬਦ ਕਮਾਵੇ ਕਭੂ ਨਾ ਆਵੇ ਹਾਰ ਜੀਓ ਜਿਹੜੇ ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਨੇ ਪ੍ਰੈਕਟੀਕਲੀ ਆਪਣੇ ਜੀਵਨ ਵਿੱਚ ਧਾਰਨ ਕਰਦੇ ਨੇ ਅਤੇ ਮਹਾਰਾਜ ਕਹਿੰਦੇ ਉਹਨਾਂ ਦੇ ਜਮ ਨੇੜੇ ਨਹੀਂ ਢੁੱਕਦੇ ਉਹ ਆਪਣੀ ਜ਼ਿੰਦਗੀ ਦੀ ਬਾਜੀ ਕਦੇ ਹਰ ਕੇ ਨਹੀਂ ਜਾਂਦੇ ਉਹਨਾਂ ਨੂੰ ਕਦੇ ਹਾਰ ਦਾ ਮੂੰਹ ਦੇਖਣਾ ਨਹੀਂ ਪੈਂਦਾ ਉਹ ਇਹਨਾਂ ਵਿਕਾਰਾਂ ਨੂੰ ਜਿੱਤ ਕੇ ਸੰਸਾਰ ਤੋਂ ਹਾਸਲ ਕਰਕੇ ਜਿੱਤ ਹਾਸਲ ਕਰਕੇ ਮਨ ਨੂੰ ਜਿੱਤ ਕੇ ਇਹ ਸੰਸਾਰ ਤੋਂ ਜਾਂਦੇ ਨੇ ਹਾਂਜੀ ਤੇ ਕਭੂ ਨਾ ਹਾਰੇ ਹਰ ਹਰ ਗੁਣ ਸਾਰ ਹੈ ਤੇ ਕਭੂ ਨਾ ਹਾਰੇ ਹਰ ਹਰ ਗੁਣ ਸਾਰ ਹੈ ਤਿੰਨ ਜਮ ਨੇੜ ਨਾ ਆਵੇ ਤਿੰਨ ਜਮ ਨੇੜ ਨਾ ਆਵੇ ਜੰਮਣ ਮਰਨ ਤਿਨਾ ਕਾ ਚੁਕਾ ਜੰਮ ਮਰਨ ਤਿਨਾ ਕਾ ਚੁਕਾ ਜੋ ਹਰ ਲਾਗੇ ਪਾਵੇ ਜੋ ਹਰ ਲਾਗੇ ਪਾਵੇ ਤੇ ਕਬੂ ਨਹਾਰ ਹੈ ਹਰ ਹਰ ਗੁਣਸਾਰ ਹੈ ਤਿੰਨ ਜਮ ਨੇੜ ਨਾ ਆਵੇ ਜਿਹੜੇ ਉਸ ਪਰਮਾਤਮਾ ਦੇ ਗੁਣਾਂ ਦੀ ਸੰਭਾਲ ਕਰਦੇ ਨੇ ਕਹਿੰਦੇ ਉਹ ਕਦੇ ਹਾਰ ਕੇ ਨਹੀਂ ਜਾਂਦੇ ਅਤੇ ਮਾਇਆ ਕਹਿੰਦੇ ਉਹਨਾਂ ਦੇ ਜਮ ਇਹ ਜਮ ਨੇ ਜਿਹੜੇ ਇਹ ਕਾਮ ਕ੍ਰੋਧ ਲੋਭ ਮੋਹ ਅਤੇ ਹੰਕਾਰ ਇਹ ਸਾਡੇ ਅੰਦਰ ਹੀ ਬੈਠੇ ਨੇ ਕਹਿੰਦੇ ਫਿਰ ਉਹਨਾਂ ਦੇ ਨੇੜੇ ਨਹੀਂ ਢੁੱਕਦੇ ਉਹ ਉਹਨਾਂ 'ਤੇ ਹਮਲਾ ਨਹੀਂ ਕਰ ਸਕਦੇ ਜੰਮਣ ਮਰਨ ਤੇ ਨਾ ਕਾ ਚੁਕਾ ਜੋ ਹਰ ਲਾਗੇ ਪਾਵੇ ਉਹਨਾਂ ਦਾ ਜੰਮਣ ਮਰਨ ਚੁੱਕਿਆ ਗਿਆ ਜੰਮਣ ਮਰਨ ਦੇ ਗੇੜ ਤੋਂ ਬਾਹਰ ਹੋ ਗਏ ਜਿਹੜੇ ਹਰੀ ਦੇ ਚਰਨੀ ਲੱਗ ਗਏ ਜੋ ਹਰੀ ਦੇ ਮਾਰਗ 'ਤੇ ਤੁਰ ਪਏ ਉਹਨਾਂ ਦਾ ਜੰਮਣ ਮਰਨ ਦਾ ਗੇੜ ਹੀ ਖਤਮ ਹੋ ਗਿਆ ਹੁਣ ਮਨ ਭਟਕਦਾ ਨਹੀਂ ਮਨ ਆਉਂਦਾ ਜਾਂਦਾ ਨਹੀਂ ਹੈ ਕਿਤੇ ਹਾਂਜੀ ਗੁਰਮਤ ਹਰ ਰਸ ਹਰ ਫਲ ਪਾਇਆ ਗੁਰਮਤ ਹਰ ਰਸ ਹਰ ਫਲ ਪਾਇਆ ਹਰ ਹਰ ਨਾਮ ਉਹ
और तार जियो, हर हर नाम और तार जियो। जिन एक मन त्याया तिन सुख पाया, जिन एक मन त्याया तिन सुख पाया। विरले संसार जियो, विरले संसार जियो। गुरमत हर रस हर फल पाया, हर हर नाम उर तार जियो। गुरु नानक पातशाह सानू को नुक्ता दे गए कि अपनी मत नाल नहीं, जिते होना तक गुरु की मत नाल। महाराज ये गल स्पष्ट कर देने बाणी कि गुर की मत तू ले आने, भगत बिना बहु डूबे सियाने। इत्थे गल गुरमत की करते हैं महाराज। गुरमत हर रस हर फल पाया, कहिंदे गुरु की मत लैके जदों उस नाम रस नूं प्राप्त किया, उस नाम रूपी फल नूं प्राप्त किया, हर हर नाम उर धार जियो। गुरु की मत नाल हरी दे नाम नूं उस परमात्मा के गुणा नूं हिरदे विच धारण कर लिया। जिन एक मन त्याया तिन सुख पाया, ते विरले संसार जियो। ते मारग ने इस तरह जिन्होंने एक मन एक चित होकर उन्हें त्याया है, वह संसार ते विरले विरले ने इस तरह के जिहड़े तैनू त्यौंदे ने। हाँ जी, जिन जगत उपाया तंदे लाया, जिन जगत उपाया तंदे लाया। जिसे बिठाओ कुर्बान जियो, जिसे बिठाओ कुर्बान जियो। ताकि सेव करी जै लाहा लीजै, ताकि सेव करी जै लाहा लीजै। दरगे पाइए मान जियो, दरगे पाइए मान जियो। हुण महाराज तीसरा बंद आरंभ कर देने। जिन जगत पाया धंदे लाया, तिसे बिटो कुर्बान जियो। गुरु नानक पातशाह मगने जी ने संसार नूं पैदा कीता, धंदे ला दिता, कम ला दिते सारे। ते नाल मर के मैं उस तो कुरबान जाना, उस वाहिगुरु अकाल पुरख तो जिन्हें संसार नूं पैदा करके रिजक दिंदा है, ते धंधे ते लाया होया। तां की सेव करी जै लाहा लीजै, हर दरगह पाई ऐ मान जियो। ते फिर मर के सेवा करनी है तां उहदी कर, जिन्हें सारे संसार नूं पैदा कीता है। हुण तेरे कोले मनुखा जन्म है, तू इहदा लाहा लै पूरा, ते उस दरगाह दे विच इस तरह मान पाई दे। हुण सेवा कर, ਤਾਂ ਤੂੰ ਜਾ ਕੇ ਦਰਗਾਹ ਵਿੱਚ ਉਸ ਮਾਲਕ ਦਰ ਉੱਤੇ ਮਾਨ ਪ੍ਰਾਪਤ ਕਰ ਸਕਦਾ ਹੈ। ਹਾਂਜੀ, ਹਰ ਦਰਗਹਿ ਮਾਨ ਸੋਈ ਜਨ ਪਾਵੇ, ਹਰ ਦਰਗਹਿ ਮਾਨ ਸੋਈ ਜਨ ਪਾਵੇ। ਜੋ ਨਰ ਏਕ ਪਛਾਣੈ, ਜੋ ਨਰ ਏਕ ਪਛਾਣੈ, ਉਹ ਨਵ ਨਿਧ ਪਾਵੇ ਗੁਰਮਤ ਹਰ ਧਿਆਵੇ, ਉਹ ਨਵ ਨਿਧ ਪਾਵੇ ਗੁਰਮਤ ਹਰ ਧਿਆਵੇ। ਨਿਤ ਹਰ ਗੁਣ ਆਖ ਬਖਾਣੈ, ਨਿਤ ਹਰ ਗੁਣ ਆਖ ਬਖਾਣੈ। ਅਹਿਨਿਸ ਨਾਮ ਤਿਸੇ ਕਾ ਲੀਜੈ, ਅਹਿਨਿਸ ਨਾਮ ਤਿਸੇ ਕਾ ਲੀਜੈ। ਹਰ ਉੱਤਮ ਪੁਰਖ ਪ੍ਰਧਾਨ ਜਿਉ, ਹਰ ਉੱਤਮ ਪੁਰਖ ਪ੍ਰਧਾਨ ਜਿਉ। ਹਰ ਦਰਗਹਿ ਮਾਨ ਸੋਈ ਜਨ ਪਾਵੇ, ਜੋ ਨਰ ਏਕ ਪਛਾਣੈ। ਤੇ ਮਹਾਰਾਜ ਨੇ ਨਾਲ ਸਾਨੂੰ ਇਹ ਵੀ ਸਮਝਾ ਦਿੱਤਾ, ਜਿਹੜਾ ਉਸ ਇੱਕ ਵਾਹਿਗੁਰੂ ਅਕਾਲ ਪੁਰਖ ਨੂੰ ਪਛਾਣ ਲੈਂਦਾ ਹੈ, ਇੱਥੇ ਸਿਝਾਣਨਾ ਪਛਾਣਨਾ ਕਹਿੰਦੇ, ਜਿਹੜੇ ਉਹਨੂੰ ਪਛਾਣ ਲੈਂਦੇ ਨੇ ਉਹ ਪਾਉਂਦੇ ਨੇ ਦਰਗਾਹ ਵਿੱਚ ਮਾਨ। ਜਿਹੜੇ ਉਹਦੇ ਗੁਣਾਂ ਨੂੰ ਧਾਰਨ ਕਰਕੇ ਆਪਣੇ ਹਿਰਦੇ ਵਿੱਚ ਪਛਾਣ ਕੇ ਆਪਣਾ ਜੀਵਨ ਉਹੋ ਜਿਹਾ ਬਣਾ ਲੈਂਦੇ ਨੇ, ਉਹ ਉਸ ਮਾਲਕ ਦਰ ਉੱਤੇ ਮਾਨ ਪ੍ਰਾਪਤ ਕਰਦੇ ਨੇ। ਉਹ ਨਾਮ ਨਿਧ ਪਾਵੈ ਗੁਰਮਤਿ ਹਰਿ ਧਿਆਵੈ। ਅਤੇ ਜਿਹੜੇ ਇਸ ਤਰ੍ਹਾਂ ਨੂੰ ਧਿਆਉਂਦੇ ਨੇ ਕਹਿੰਦੇ, ਉਹ ਤਾਂ ਨੌ ਨਿਧੀਆਂ 18 ਸਿੱਧੀਆਂ ਭਾਵ ਦੁਨੀਆਂ ਦੇ ਸਾਰੇ ਖਜ਼ਾਨੇ ਪ੍ਰਾਪਤ ਕਰ ਲੈਂਦੇ ਨੇ। ਉਹ ਨਾਮ ਨਿਧ ਪਾਵੈ ਗੁਰਮਤਿ ਹਰਿ ਧਿਆਵੈ, ਜਿਹੜਾ ਗੁਰੂ ਦੀ ਮਤ ਲੈ ਕੇ ਗੁਰੂ ਦੀ ਮਤ ਅਨੁਸਾਰ ਹਰੀ ਨੂੰ ਧਿਆਉਂਦਾ ਹੈ, ਕਹਿੰਦੇ ਦੁਨੀਆਂ ਦੇ ਸਾਰੇ ਖਜ਼ਾਨੇ ਪ੍ਰਾਪਤ ਕਰ ਲੈਂਦਾ ਹੈ। ਨਿਤ ਕੋਈ ਹਰ ਗੁਣ ਆਖ ਬਖਾਣੈ, ਨਿਤ ਹਰ ਰੋਜ਼ ਉਹ ਨਿਤਨੇਮ ਕਰਕੇ, ਨਿਤਨੇਮ ਨਾਲ ਭਾਵ ਹਰ ਰੋਜ਼ ਉਸ ਪਰਮਾਤਮਾ ਦੇ ਗੁਣਾਂ ਨੂੰ ਵਿਖਿਆਨ ਕਰਦਾ ਹੈ। ਇਹ ਨਹੀਂ ਕਿ ਇੱਕ ਦੇ ਅੱਜ ਕਰ ਲਿਆ ਅਤੇ 6 ਮਹੀਨੇ ਬਾਅਦ ਫਿਰ ਕਰ ਲਿਆ। ਕਹਿੰਦੇ ਨਹੀਂ, ਜਿਸ ਤਰ੍ਹਾਂ ਅਸੀਂ ਹਰ ਰੋਜ਼ ਰੋਟੀ ਖਾਂਦੇ ਹਾਂ, ਜਿਸ ਤਰ੍ਹਾਂ ਹਰ ਰੋਜ਼ ਸਾਹ ਲੈਂਦੇ ਹਾਂ, ਜਿਸ ਤਰ੍ਹਾਂ ਹਰ ਰੋਜ਼ ਪਾਣੀ ਪੀਂਦੇ ਹਾਂ,
ਉਹਨਾਂ ਦਾ ਭੋਜਨ ਬਣ ਗਿਆ। ਗਿਆਨੀਆਂ ਦਾ ਭੋਜਨ ਨਾਮ ਹੈ। ਇਸ ਕਰਕੇ ਉਹ ਤੁਹਾਨੂੰ ਸਿਮਰਦੇ ਨੇ, ਉੱਥੇ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਆਪਣੀ ਮੱਤ ਨੂੰ ਤਿਆਗ ਕੇ ਉਹ ਹਰੀ ਨੂੰ ਧਿਆਉਂਦੇ ਨੇ। ਨਿੱਤ ਹਰ ਰੋਜ਼ ਉੱਠ ਕੇ ਸਿਮਰਨ ਕਰਦੇ ਨੇ, ਬਾਣੀ ਪੜ੍ਹਦੇ ਨੇ, ਵਿਚਾਰ ਕਰਦੇ ਨੇ ਅਤੇ ਆਪਣਾ ਜੀਵਨ ਵੀ ਉਸੇ ਤਰ੍ਹਾਂ ਦਾ ਹੀ ਜਿਉਂਦੇ ਨੇ। ਐਨ ਸਨਾਮ ਤਿਸੇ ਕਾਲੀ ਜੈ, ਐਨ ਸਨਾਮ ਤਿਸੇ ਕਾਲੀ ਜੈ, ਹਰਿ ਉੱਤਮ ਪੁਰਖ ਪ੍ਰਧਾਨ ਜਿਓ, ਹਰਿ ਉੱਤਮ ਪੁਰਖ ਪ੍ਰਧਾਨ ਜਿਓ, ਜਿਨ ਜਗਤ ਉਪਾਇਆ ਤੰਦੈ ਲਾਇਆ, ਜਿਨ ਜਗਤ ਉਪਾਇਆ ਤੰਦੈ ਲਾਇਆ, ਤਿਸੈ ਬਿਠੋ ਕੁਰਬਾਨ ਜਿਓ, ਐਨ ਸਨਾਮ ਤਿਸੈ ਕਾਲੀ ਜੈ, ਹਰਿ ਉੱਤਮ ਪੁਰਖ ਪ੍ਰਧਾਨ ਜੀਓ। ਅਤੇ ਗੁਰੂ ਨਾਨਕ ਪਾਤਸ਼ਾਹ ਮਗਨ ਐਨ ਇਸ ਦਿਨ ਰਾਤ ਉਸ ਪਰਮਾਤਮਾ ਦਾ ਨਾਮ ਲੈਣਾ ਕਰ, ਸਿਮਰਨਾ ਕਰ, ਜਿਹੜਾ ਕਿ ਉੱਤਮ ਪੁਰਸ਼ ਹੈ। ਉਹ ਐਸੀ ਹਸਤੀ ਜੋ ਕਿ ਉੱਤਮ ਹੈ, ਜੋ ਕਿ ਪ੍ਰਧਾਨ ਹੈ, ਆਗੂ ਹੈ, ਸਾਡੀ ਸ੍ਰਿਸ਼ਟੀ ਦਾ ਮਾਲਕ ਹੈ, ਉਹਦਾ ਨਾਮ ਲੈਣਾ ਕਰ, ਉਹਨੂੰ ਸਿਮਰਨਾ ਕਰ। ਜਿਨ ਜਗਤ ਪਾਇਆ ਧੰਦਾ ਲਾਇਆ, ਹਾਂ ਤਿਸੈ ਬਿਟੋ ਕੁਰਬਾਨ ਜੀਓ। ਮਹਾਰਾਜ ਕਹਿੰਦੇ ਮੈਂ ਉਹ ਤੋਂ ਸਦਕੇ ਜਾਣਾ, ਕੁਰਬਾਨ ਜਾਣਾ, ਬਲਿਹਾਰ ਜਾਣਾ, ਜਿਸਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ ਅਤੇ ਧੰਦੇ 'ਤੇ ਲਾਇਆ। ਹਾਂਜੀ, ਨਾਮ ਲੈਣ ਸੇ ਸੋਹੈ ਤਿੰਨ ਸੁਖ ਫਲ ਹੋਵੇ, ਨਾਮ ਲੈਣ ਸੇ ਸੋਹੈ ਤਿੰਨ ਸੁਖ ਫਲ ਹੋਵੇ, ਮਾਨੈ ਸੇ ਜਿਨ ਜਾਹੇ ਜਿਓ, ਮਾਨੈ ਸੇ ਜਿਨ ਜਾਹੇ ਜਿਓ, ਤਿੰਨ ਫਲ ਤੋਟ ਨ ਆਵੇ ਜਾ ਤਿਸ ਭਾਵੇ, ਤਿੰਨ ਫਲ ਤੋਟ ਨ ਆਵੇ ਜਾ ਤਿਸ ਭਾਵੇ, ਜੇ ਜੁਗ ਕੇਤੇ ਜਾਹੇ ਜਿਓ, ਜੇ ਜੁਗ ਕੇਤੇ ਜਾਹੇ ਜਿਓ। ਨਾਮ ਲੈਣ ਸੇ ਸੋਹੈ ਤਿੰਨ ਸੁਖ ਫਲ ਹੋਵੇ, ਮਾਨੈ ਸੇ ਜਿਣ ਜਾਹੇ ਜਿਓ। ਹੁਣ ਚੌਥੇ ਬੰਦ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਫੈਸਲਾ ਅਤੇ ਨਿਰਣਾ ਦਿੰਦੇ ਨੇ। ਨਾਮ ਲੈਣ ਸੇ ਸੋਹੈ, ਜਿਹੜੇ ਨਾਮ ਲੈਂਦੇ ਨੇ ਉਹਦੇ ਦਰ 'ਤੇ ਸੋਭਨੀਕ ਨੇ। ਤਿੰਨ ਸੁੱਖ ਫਲ ਹੋਵੇ, ਉਹਨਾਂ ਨੂੰ ਸੁੱਖਾਂ ਦਾ ਫਲ ਉਹ ਪਰਮਾਤਮਾ ਦਾ ਨਾਮ ਹੀ ਪ੍ਰਾਪਤ ਹੋ ਜਾਂਦਾ ਹੈ। ਮਨ ਐਸੇ ਜਿਣ ਜਾਏ ਜੀਓ, ਜਿਹੜੇ ਮਨ ਲੈਂਦੇ ਨੇ, ਮਨ ਕਰਕੇ ਉਹ ਇਹ ਸੰਸਾਰ ਤੋਂ ਇਹ ਜ਼ਿੰਦਗੀ ਦੀ ਬਾਜ਼ੀ ਨੂੰ ਜਿਣ ਕੇ ਜਿੱਤ ਕੇ ਜਾਂਦੇ ਨੇ। ਤਿੰਨ ਫਲ ਤੋਟ ਨਾ ਆਵੇ ਜਾਂ ਤਿਸ ਭਾਵੈ, ਜੇ ਜੁਗ ਕੇ ਤੇ ਜਾਏ ਜਿਓ। ਕਿਉਂਕਿ ਉਹਨਾਂ ਨੂੰ ਇਹ ਨਾਮ ਰੂਪੀ ਫਲ ਵਿੱਚ ਕਿਸੇ ਕਿਸਮ ਦਾ ਕੋਈ ਘਾਟਾ ਨਹੀਂ। ਨਾਮ ਇੱਕ ਐਸਾ ਵਪਾਰ ਹੈ ਜਿਹਦੇ ਵਿੱਚ ਘਾਟਾ ਹੀ ਨਹੀਂ ਕੋਈ। ਖਾਵ ਹੈ ਖਰਚਾ ਹੈ ਰਲ ਮਿਲ ਭਾਈ, ਤੋੜ ਨਾ ਆਵੇ ਵੱਧ ਹੋ ਜਾਏ, ਇਹਦੇ ਵਿੱਚ ਕੋਈ ਘਾਟਾ ਨਹੀਂ ਹੈ। ਇਹ ਗੱਲ ਸਾਨੂੰ ਸਪਸ਼ਟ ਕਰਦੇ ਨੇ ਮਹਾਰਾਜ ਥਾਂ ਥਾਂ 'ਤੇ ਕਹਿੰਦੇ ਨੇ। ਤਿੰਨ ਫਲ ਤੋੜ ਨਾ ਆਵੇ ਜਾਂ ਤਿਸ ਭਾਵੈ, ਜੇ ਉਹਨੂੰ ਭਾ ਗਿਆ, ਚੰਗਾ ਲੱਗਿਆ ਉਸ ਮਾਲਕ ਨੂੰ, ਕਹਿੰਦੇ ਫਿਰ ਕੋਈ ਘਾਟਾ ਨਹੀਂ। ਜੇ ਯੁੱਗ ਕੇਤੇ ਜਾਏ ਜੀਓ, ਕਹਿੰਦੇ ਭਾਵੇਂ ਕਿੰਨੇ ਯੁੱਗ ਬੀਤ ਜਾਣ, ਉਸ ਨਾਮ ਨਾਲ ਜੁੜਿਆ ਰਹੇਗਾ, ਉਸ ਪਰਮਾਤਮਾ ਨਜ਼ਰ ਥੱਲੇ ਰਹੇਗਾ, ਨਿਹਾਲ ਰਹੇਗਾ, ਉੱਥੇ ਸਮੇਂ ਦਾ ਕੋਈ ਮੇਜ਼ਰਮੈਂਟ ਨਹੀਂ ਹੈ ਫਿਰ। ਹਾਂਜੀ, ਜੇ ਜੁਗ ਕੇਤੇ ਜਾਹੇ ਸੁਆਮੀ, ਜੇ ਜੁਗ ਕੇਤੇ ਜਾਹੇ ਸੁਆਮੀ, ਤਿੰਨ ਫਲ ਤੋਟ ਨ ਆਵੇ, ਤਿੰਨ ਫਲ ਤੋਟ ਨ ਆਵੇ, ਤਿੰਨ ਜਰਾ ਨ ਮਰਨਾ ਨਰਕ ਨ ਪਰਨਾ, ਤਿੰਨ ਜਰਾ ਨ ਮਰਨਾ ਨਰਕ ਨ ਪਰਨਾ, ਹਰ ਨਾਮ ਤੇ ਆਵੇ, ਹਰ ਨਾਮ ਤੇ ਆਵੇ। ਜੇ ਯੁਗ ਕੇਤੇ ਜਾਹੇ ਸਵਾਮੀ, ਤਿੰਨ ਫਲ ਤੋਟ ਨਾ ਆਵੇ। ਗੁਰੂ ਨਾਨਕ ਪਾਤਸ਼ਾਹ ਇਸ ਗੱਲ ਨੂੰ ਦੁਬਾਰੇ ਫਿਰ ਜ਼ਿਕਰ ਕਰਦੇ ਨੇ, ਕਹਿੰਦੇ ਭਾਵੇਂ ਕਿੰਨੇ ਮਰਜ਼ੀ ਯੁੱਗ ਬੀਤ ਜਾਣ, ਭਾਵ ਜਿੰਨਾ ਮਰਜ਼ੀ ਸਮਾਂ ਬੀਤ ਜਾਏ, ਕਿਉਂਕਿ ਦੁਨੀਆਂ ਦੇ ਪਦਾਰਥ ਘੱਟ ਜਾਂਦੇ ਨੇ, ਦੁਨੀਆਂ ਦੇ ਜਿੰਨੇ ਮਰਜ਼ੀ ਭੰਡਾਰੇ ਹੋਣ ਘੱਟ ਜਾਂਦੇ ਨੇ, ਪਰ ਨਾਮ ਦੇ ਭੰਡਾਰਿਆਂ ਵਿੱਚ ਕਹਿੰਦੇ ਘਾਟਾ ਨਹੀਂ ਆਏਗਾ। ਜਿੰਨੇ ਮਰਜ਼ੀ ਸਮਾਂ ਬੀਤ ਜਾਏ ਉਸ ਮਾਲਕ ਦੇ ਦਰ ਨੂੰ ਸਿਮਰਨ ਵਾਲਿਆਂ ਦਾ, ਕਹਿੰਦੇ ਯੁੱਗ ਬੀਤ ਜਾਣ ਭਾਵੇਂ, ਪਰ ਉਹਨਾਂ ਸਿਮਰਨ ਵਾਲਿਆਂ ਨੂੰ ਜਿਹੜੀਆਂ ਦਾਤਾਂ ਨੇ ਉਸ ਮਾਲਕ ਵੱਲੋਂ ਕਦੇ ਮੁੱਕਦੀਆਂ ਨਹੀਂ।
क्योंकि उहदे भंडार भरे हुए ने, भगती भरे तेरे भंडारा, जिस तू दे तिसे क्या चारा, नानक सच स्वरण हारा। चौथे पातशाह कहिंदे उह अपनी जिंदगी नूं स्वरण वाला है, तूं उह वाहिगुरू अकाल पुरख। तिन फल तोट ना आवै, तिन जरा ना मरना, नरक ना परना, जो हर नाम त्यावै। गुरमुख बुढ़े कदे ना है, कहिंदे उहनां नूं बुढ़ेपा नहीं आउंदा, उह हमेशा ही उत्साहित रहिंदे ने। बुढ़े का मतलब हुंदा है नैगेटिव सोच वाला, कहिंदे उह हमेशा ही पॉजिटिवली रहणगे, उह हमेशा ही उस मालक नूं सिमरदे हुए आसवंद रहिंदे ने उस मालक तों। चढ़दी कला साडू महाराज एक शब्द दे के गए ने, चढ़दी कला विच रहना। जिहड़े गुरमुख ने उह हमेशा चढ़दी कला विच रहिंदे ने, उह भावें दुख होवे भावें सुख होवे भावें खुशी होवे भावें गमी होवे, कहिंदे उस कल नूं फेस कर लैंदे ने। क्यों? क्योंकि उहनां दा नाम दी दात है, उह सच नूं कबूल लैंदे ने। ਤਾਂ ਕਰਕੇ ਮਾਰੇ ਕਹਿੰਦੇ ਤਿੰਨ ਜਰਾ ਨਾ ਮਰਨਾ ਨਰਕ ਨਾ ਪਰਨਾ ਜੋ ਹਰ ਨਾਮ ਧਿਆਵੈ। ਜਿਹੜਾ ਵੀ ਹਰੀ ਦੇ ਨਾਮ ਨੂੰ ਧਿਆਏਗਾ ਉਹ ਨਾ ਤਾਂ ਬੁਢਾਪੇ ਤੋਂ ਡਰਦਾ ਹੈ, ਕਹਿੰਦੇ ਨਾ ਉਹਨੂੰ ਮੌਤ ਆਉਂਦੀ, ਕਿਉਂਕਿ ਮਰਨਾ ਕਈ ਪ੍ਰਕਾਰ ਦਾ ਹੈ। ਉਹ ਤਾਂ ਸ਼ਬਦ ਕਰਕੇ ਮੈਂ ਨੂੰ ਇੱਕੋ ਵਾਰੀ ਮਾਰਿਆ, ਜਿਹਨਾਂ ਨੇ ਜਿਹਨੂੰ ਕਬੀਰ ਸਾਹਿਬ ਕਹਿੰਦੇ ਐਸੇ ਮਰੋ ਜੇ ਬਹੁਰ ਨਾ ਮਰਨਾ। ਉਹ ਇਸ ਤਰ੍ਹਾਂ ਮਰ ਚੁੱਕੇ ਨੇ ਕਿਉਂਕਿ ਉਹਨਾਂ ਨੂੰ ਦੁਬਾਰੇ ਮੌਤ ਆਉਂਦੀ ਹੋਈ ਨਹੀਂ। ਇਹ ਸਰੀਰ ਦਾ ਮਰਨਾ ਜਿਹੜਾ ਉਹ ਵੱਖਰੀ ਚੀਜ਼ ਹੈ। ਕਈ ਆਤਮਿਕ ਤੌਰ 'ਤੇ ਜਿਉਂਦੇ ਜੀ ਮਰੇ ਹੋਏ ਨੇ ਅਤੇ ਆਪਣੀ ਡੈੱਡ ਬੋਡੀ ਚੁੱਕੀ ਫਿਰਦੇ ਨੇ। ਬੇਜ਼ਮੀਰੇ ਬੰਦੇ ਨੇ ਜਿਹੜੇ, ਕਹਿੰਦੇ ਉਹ ਤਾਂ ਜਿਉਂਦੇ ਹੀ ਮਰੇ ਹੋਏ ਨੇ। ਜਿਹਨੂੰ ਬਾਬਾ ਫਰੀਦ ਜੀ ਬਾਣੀ ਵਿੱਚ ਵੀ ਕਹਿੰਦੇ ਨੇ ਕਿ ਪਿਛੜਾ ਰਾਤ ਨਾ ਜਾਗਿਓ ਜਵੰਦੜੋ ਮੋਇਓ। ਉਹ ਤੂੰ ਜੇ ਨਾਮ ਦੀ ਸੰਭਾਲ ਨਹੀਂ ਕੀਤੀ ਮਨੁੱਖਾ ਜਨਮ ਲੈ ਕੇ ਵੀ, ਜੇ ਤੂੰ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਤਾਂ ਮਾਰੇ ਕਹਿੰਦੇ ਤੂੰ ਤਾਂ ਜਿਉਂਦਾ ਹੀ ਮਰ ਗਿਆ। ਇਸ ਕਰਕੇ ਉਹਨਾਂ ਨੂੰ ਇਹ ਮੌਤ ਆਤਮਿਕ ਮੌਤ ਨਹੀਂ ਆਉਂਦੀ। ਹਾਂਜੀ, हर हर करे से सुख नाही, हर हर करे से सुख नाही, नानक पीड़ न खाए जियो, नानक पीड़ न खाए जियो, नाम लैन से सो है तिन सुख फल होवे, नाम लैन से सो है तिन सुख फल होवे, माने से जिन जाहे जियो, हर हर करे से सुख नाही, नानक पीड़ ना खाए जियो। वेखो गुरु नानक पातशाह सानू एक तसली देंदे ने कि जिहड़े हरी दे नाम नू सिमरदे ने उह अंदरों नहीं सुकदे, फिर सोका नहीं पैंदा अंदरों उहनां दे, भाव अंदरों हरे भरे रहिंदे ने, खेड़े विच रहिंदे ने। नानक भगतां सदा विगास, सुणिआ दुख पाप का नास, कहिंदे तां खेड़े विच रहिंदे ने जिहड़े नाम नू ध्यौंदे ने सिमरदे ने, ते ना ही उहनां नू इह पीड़ खांदी है विछोड़े दी, ये होमे दी, ये हंकार दी, कहिंदे ये पीड़ा उन्हां नूं नहीं हुंदी। नाम लैण से सोहै तिन सुख फल होवै, जिहड़े नाम लैंदे ने उस मार्ग दर ते सोभनीक ने, उन्हां नूं ये नाम रूपी सुख फल प्राप्त हुंदा। मन ऐसे जिण जाए जियो, ते गुरु नानक पातशाह कहिंदे भाई जिहड़े नाम नूं मन लैंदे ने अपने जीवन विच धारण कर लैंदे ने, उह इस जिंदगी दी बाजी नूं जित के जांदे ने। समा जिहड़ा संपूर्ण हुंदा है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਏ ਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਏ ਆਣੇ।